صدق علي وعلى أبويه في هذه الساعة وفي كل شيء، وليا وحافظا وقائدا ونصرا، دليلا معينا مهدا، تسكنه الزكاة طول وتمتعه فيها دليلا. يا رب محمد وعلى محمد وعجل فرجه ونصر مخرج. صلوات. أعوذ بالله من الشيطان الرجيم. چوک کرے سی
لكن ما ينادي ਤੁਹਾਡੀਆਂ ਜ਼ਿਆਰਤਾਂ ਨਸੀਬ ਹੋਣੀ ਉਸ ਦਿਨ ਮੇਰੀ ਗੱਡੀ ਦਾ ਮੂੰਹ ਆਈ ਬੱਖਰ ਵਾਲੇ ਪਾਸੇ ਅਤੇ ਇਹ ਪੀਰ ਇਮਰਾਨ ਸ਼ਾਹ ਇਹ ਲੜ ਲੈ ਸਾਡਾ ਲੜ ਇਹ ਆਪਣੀ ਮਰਜ਼ੀ ਕਰਾ ਲੈਂਦਾ ਹੈ ਅਸਾਂ ਉਦੋਂ ਮੁੜੇ ਹਾਂ ਅਤੇ ਇਹਨੂੰ ਤੂੰ ਬਾਏ ਬਾਏ ਕੇ ਮੈਂ ਤੁਹਾਡੇ ਕੋਲ ਆਏ ਕਿ ਹੁਣ ਕਸੀਦਾ ਸ਼ੁਰੂ ਕਰਦਾ ਜਨਾਬ ਨੂੰ ਕਸੀਦਾ ਇੱਕ ਸੁਣਾ ਕੇ ਵਾਧੂ ਵਾ ਸੁਣੇ ਸਾਂ ਮੁੜ ਜਲੇ ਸੱਤਵੇਂ ਅੱਠਵੇਂ ਕਸੀਦੇ 'ਤੇ ਮੈਂ ਜਾਵਣਾ ਹੈ ਉਸ ਵੇਲੇ ਮਾਸ਼ਾ ਅੱਲਾ ਇਹ ਨਿਜ਼ਾਮ ਹੀ ਠੀਕ ਹੋ ਜਾਵੇ ਕਸੀਦੇ ਵਾਲੀ ਸਲਵਾਤ ਪੜੋ ਵਾਲੇ ਮੁਹੰਮਦ ਸ਼ਾਬਾਨ ਦੇ ਮਹੀਨੇ ਵਿੱਚ ਮੈਂ ਕਸੀਦਾ ਪੜਿਆ ਚਾਚਾ ਅਤੇ ਉਹ ਚੋਣ ਮੈਨੂੰ ਆਪ ਨੂੰ ਬੜਾ ਪਸੰਦ ਆਈ ਅਤੇ ਮੋਮਨਾ ਹੀ ਪਸੰਦ ਕੀਤਾ ਉਹ ਕਸੀਦਾ ਪੜਿਆ ਕਸੀਦੇ ਵਾਲੀ ਸਲਵਾਤ ਮੁੜ ਪੜੋ ਮਾਸ਼ਾ ਅੱਲਾ ਜੀ ਜਦੋਂ ਸਾਹਿਬ ਤਸ਼ਰੀਫ ਲਾਇਆ ਅੱਲਾ ਇਹਨਾਂ ਨੂੰ ਆਪਣੇ ਅਮਾਨ ਵਿੱਚ ਰੱਖੇ ਮੌਲਾ ਇਹਨਾਂ ਦੀ ਜ਼ਿੰਦਗੀ ਦਰਾਜ ਫਰਮਾਵੇ ਵਾਹ ਜੀ ਵਾਹ ਬੜੀ ਗੱਲ ਦੱਸੀ ਨੇ ਬਹੁਤ ਮੇਰੀ ਸਮਝ ਆ ਗਈ ਅੱਲਾ ਵੱਖਰਾ ਬਣਾਏ ਰੁਤਬਾ ਹੁਸੈਨ ਦਾ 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 ਅੱਲਾ ਵੱਖਰਾ ਸੋਹਣਾ ਸਖੀਆਂ ਦਾ ਸੁਲਤਾਨ ਸਖੀਆਂ ਦਾ ਸੁਲਤਾਨ ਤੈ ਸ਼ਾਬਾਦ ਕੋਈ ਰੁਤਬਾ ਹੁਸੈਨ ਦਾ ਅੱਲਾ ਵੱਖਰਾ ਬਣਾਏ ਰੁਤਬਾ ਹੁਸੈਨ ਦਾ ਅੱਲਾ ਵੱਖਰਾ ਬਣਾਏ ਰੁਤਬਾ ਹੁਸੈਨ ਦਾ ਅੱਲਾ ਵੱਖਰਾ
ਵਾਹ ਖਾਨ ਵਾਹ ਇਹ ਹੁਣ ਮਾਸ਼ਾਅੱਲਾ ਰੋਜ਼ੇਦਾਰ ਹਨ ਜੇ ਮੇਰੇ ਸੋ ਜੀ ਮੈਂ ਆਪ ਹੀ ਰੋਜ਼ੇ ਰੱਖਦਾ ਹੱਸ ਪਏ ਹੋ ਇੱਕ ਵਸਣ ਦੀ ਗੱਲ ਹਾਂ ਖੁਸ਼ੀ ਦੀ ਅਤੇ ਦੋ ਹੋਰ ਸੋਜੀ ਹਨ ਉਹ ਅੱਲਾ ਦੀ ਰਹਿਮਤ ਨਾਲ ਦੋਵੇਂ ਰੋਜ਼ੇਦਾਰ ਹੁਣ ਆਉਣਾ ਹੀ ਕੋਟ ਦੂ ਚੋਂ ਲਈਏ ਅਸਾਂ ਜਾਉਣਾ ਹੀ ਮੁਲਤਾਨ ਹੀ ਚੋਂ ਲਈਏ ਆਦੀ ਚਾਸ ਉਹ ਉਹਦੇ ਰਹਿ ਗਏ ਨਾ ਸਹੁਰਾ ਲੱਗੇ ਜੀ ਸੁਭਾਨ ਅਲਮਾ ਵਾਲਿਆ ਹੁਣ ਸੈੱਟ ਸਾਰਾ ਹੋਵੇ ਤਾਂ ਬੰਦਾ ਖਿਲਰ ਕੇ ਪੜਦਾ ਜਿਵੇਂ ਇਮਰਾਨ ਸ਼ਾਹ ਪੜਦਾ ਬੰਦਾ ਤੇ ਜਿਹੜੇ ਅੱਧਾ ਹੋਵੇ ਤਾਂ ਉਸ ਵੇਲੇ ਗੁਜ਼ਾਰਾ ਕਰਨਾ ਪਰ ਇਹ ਮੈਂ ਖੁਸ਼ ਕਰਨਾ ਵੀ ਤੁਹਾਡੇ ਚਿਹਰੇ ਚੋਣ ਖੁਸ਼ ਖੁਸ਼ ਹੱਸਦੇ ਬੈਠੇ ਹੋ ਤੇ ਖੁਸ਼ੀ ਹੈ ਇਹੋ ਤਾਂ ਮਜਲਿਸ ਦਾ ਮਕਸਦ ਹੈ ਹੋਰ ਕੋਈ ਜ਼ਰੂਰੀ ਹੈ ਵੀ ਬੰਦਾ ਅਲਮਾ ਵਾਲਿਆ ਬਿਸਮਿਲ੍ਲਾ ਜੀ ਆਇਆ ਇੱਕ ਕਸੀਦਾ ਹੈ ਮੇਰੇ ਕੋਲੋਂ ਇਹਨੂੰ ਮੈਂ ਪੜ੍ਹਿਆ ਕੋਈ ਨਹੀਂ ਹੁਣ ਤਾਈਂ ਅਗਲੀ ਵਾਰ ਦਾ ਸਾਨੀ ਤੱਕ ਪੜ੍ਹਿਆ ਅੱਜ ਹੀ ਸਾਨੀ ਤੱਕ ਪੜ੍ਹਦੇ ਨੇ ਚਲੋ ਇਹ ਨਾ ਆਖੇ ਵੀ ਮੈਂ ਹੀ ਵਿੱਚ ਕਾਪੀ ਦੇ ਅੰਬ ਪੜ੍ਹਿਆ ਐਡਾ ਵੱਡਾ ਕਿਬਲਾ ਸਾਨੀ ਹੈ ਖੁਦਾ ਦੀ ਕਸਮ ਹੈ ਜਿਗਰ ਅੱਠਾ ਰਵੇ ਸੀ ਜਿਗਰ ਤੇ ਬਿਸਮਿਲ੍ਲਾ ਜੀ ਆਇਆ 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 ਤੇਰਾ ਰਜਬ ਨੂੰ ਸਰਕਾਰ ਅਮੀਰ ਅਲ ਮੋਮਿਨੀਨ ਲੰਘਾ ਰਿਹਾ ਅਸਮਾਨ ਜ਼ਮੀਨ
ਦੋ ਆਲਮ ਦਾ ਕਾਬਾ, ਹਸਨੈਨ ਦਾ ਬਾਬਾ, ਮਸਜਿਦ ਨਵਾਜ਼ੀ, ਮੈਦਾਨ ਦਾ ਗਾਜ਼ੀ। ਇਹ 14 ਅਗਸਤ ਨੂੰ ਬਾਬੇ ਹੋਰਾਂ ਕੋਲ ਮਜਲਿਸ ਅਖਤਰ ਟਾਉਣ, ਜਿਹੜੀ ਕਿ ਤੁਸੀਂ ਸਾਰਿਆਂ ਨੂੰ ਪਤਾ ਹੈ ਅਤੇ ਹਰ ਸਾਲ ਆਉਂਦੀ ਅਤੇ ਸਾਰੇ ਜ਼ਾਕਿਰ ਹੁੰਦੇ ਨੇ ਮਾਸ਼ਾ ਅੱਲਾਹ, ਅਤੇ ਸਾਰੇ ਬਾਣੀ ਦੀ ਹੈਸੀਅਤ 'ਚ ਆਉਂਦੇ ਨੇ। ਵੇਲੇ ਨਾਲ ਤਸ਼ਰੀਫ ਲਾਇਆ ਗਿਆ 14 ਅਗਸਤ, 13 ਰਜਬ, 14, 15, 16 ਰਜਬ ਨੂੰ ਜੀ ਬਾ ਜੀ, ਅਸਾਂ ਤਾਂ ਹੁਣ ਆ ਕੇ ਅੱਗੇ ਹੀ ਪੈ ਰਹੇ ਅੱਜ, ਹੁਣ ਹੀ ਪੈ ਰਹੇ ਲਵਲ ਗਾ ਰਹੇ ਤਾਂ ਬੰਦੇ ਦੀ। 16 ਰਜਬ ਨੂੰ ਹਜ਼ੂਰ ਪਾਕ ਆਏ, ਸਰਕਾਰੀ ਸਾਰਾ ਜਮਾਬ ਹੈ ਕਾਬੇ 'ਚ, ਮਾਂ ਪੁੱਤ ਨੂੰ ਡਿਠਾ, ਬਾਦਸ਼ਾਹ ਮੁਹੰਮਦ ਫਰਮਾਇਆ ਅੰਮਾ ਸਲਾਮ ਸਲਾਮ, ਮੁਬਾਰਕ ਹੋਵੇ ਮੁਹੰਮਦ ਤੈਨੂੰ ਮੁਬਾਰਕ, ਅੱਲਾ ਪੁੱਤਰ ਤਾ ਕੀ ਤਈ, ਫਰਮਾਇਆ ਹਾਂ ਤੇਰਾ ਮਦਦਗਾਰ ਆਇਆ ਮੁਹੰਮਦ, ਆਪ ਭਰਾ ਨੂੰ ਹੱਥਾਂ ਤੇ ਚਾ, ਨਬੂਵਤ ਵਾਲੇ ਹੱਥ ਵਧਾਏ, ਲਾ ਇਲਾਹਾ ਇਲੱਲਾ ਦੇ ਘਰ ਵਿੱਚ ਮੁਹੰਮਦ ਰਸੂਲullah ਨੇ ਅਲੀ ਵਲੀ ਉਹਨਾਂ ਨੂੰ ਹੱਥਾਂ ਤੇ ਚਾਇਆ, ਬਿਰਾ ਦਾ ਮੂੰਹ ਚੁੰਮ ਕੇ ਨਬੀ ਫਰਮਾਇਆ ਤੇ ਬਿਸਮਿਲਲਾ ਜੀ ਆਇਆ, ਤੇ ਬਿਸਮਿਲਲਾ ਜੀ ਆਇਆ, ਤੇ ਬਿਸਮਿਲਲਾ ਜੀ ਥੱਲੇ ਖੰਜਰ ਨਮਾਜ਼ ਪੜ੍ਹੀ ਗਈ। ਬਾਈ ਸ਼ੌਕਤ ਰਜ਼ਾ ਪਿੱਛੇ ਬੈਠੇ ਹਨ, ਉੱਠੀ ਖੜੇ, ਉਹਨਾਂ ਕਿਹਾ ਭਾਈ ਇੰਝ ਨਹੀਂ, ਇੰਝ ਕਰਕੇ ਪੜ੍ਹਦੀ ਢਲ ਗਿਆ ਆਖਿਰ ਦਹਵੀ ਨਾ, ਉਹ ਥੱਲੇ ਖੰਜਰ ਨਮਾਜ਼ ਕੁਹੀ ਗਈ, ਆ ਜੇ ਚਾਦਰ ਦਾ ਬੱਚੇ ਹੋਵੇ ਤੇ ਛੱਤ ਕੋਈ ਨਾ ਹੋਵੇ। ਮੈਨੂੰ ਗਾਜ਼ੀ ਦੀ ਕਸਮ, ਇਹ ਸਾਰੀਆਂ ਮੁਸੀਬਤਾਂ ਰਲ ਕੇ ਡਾ ਮੁਹਰਮ ਦੀ ਦੀਗਰ ਅਲੀ ਦੀਆਂ ਧੀਆਂ ਦੇ ਖੇਮੇ ਬਿਰਾਵਾਂ ਦੇ ਕਾਤਲਾਂ ਦੇ ਡਰ ਤੋਂ ਹਿੱਕ ਬਈ ਦੇ ਪਿੱਛੋਂ ਲੁਕਦੀਆਂ ਵਧੀਆਂ। ਜਮਾਲ ਸੋਚਾਏ ਹਰ ਕੋਈ ਲੁੱਟ ਚ ਮਸਰੂਫ ਹੈ, ਮੌਕਾ ਬੇਤਾਰੇ ਹੁਸੈਨ ਦਾ ਕਮਰਬੰਦ ਬੜਾ ਕੀਮਤੀ ਆਈ, ਨਾਲੇ ਸ਼ਬੀਰ ਦੇ ਹੱਥ ਚ ਮੁੰਦਰੀ ਬੜੀ ਪਿਆਰੀ ਆਈ, ਇਹ ਕੁੱਤਾ ਉੱਠਿਆ ਏ ਮਕਤਲੇ ਚ ਵੈਸ਼ਿਆਰ ਫਿਰਦਾ ਵਧਾ। ਮੈਨੂੰ ਕੁਰਾਨ ਦੀ ਕਸਮ ਬੜੀ ਮੁਸ਼ਕਿਲ ਨਾਲ ਸਾਰਾ ਵੀ ਗਰੀਬ ਦਿਲਾਸ਼ ਗੋਲੀ ਹੈ,
ਲਾਸ਼ ਦੇ ਨਾਲ ਮਿੱਟੀ ਤੇ ਬਹਿ ਗਈ ਹੈ, ਕਮਰ ਬੰਦ ਚ ਹੱਥ ਪਾਇਆ ਹੀ ਅਕਬਰ ਦੇ ਬਾਬੇ ਦੀ ਲਾਸ਼ ਤੜਪ ਗਈ ਹੈ, ਤੱਪੇ ਗਾਲੀ ਚੁਆਵਾ ਹੈ ਮੇਰੀ ਲਾਸ਼ ਨਾ ਲੁੱਟ ਕੱਲ ਮੈਨੂੰ ਫੇਰਾ ਮਿਲਣਾ। ਸਦਕੇ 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 ਸਯਦਾ ਦਾ ਹਯਾ ਸਾਰਾ ਵੀ ਕੋਸ਼ਿਸ਼ ਕੀਤੀ। ਜਿਹੜੀ ਹੱਥ ਵਿੱਚ ਮੁੰਦਰੀ ਆਈ ਉਹ ਮੁੰਦਰੀ ਨਹੀਂ ਲਾਹਦੀ। ਬਹੁਤ ਬੜੀ ਜ਼ਿੰਮੇਦਾਰ ਹਸਤੀ ਮੇਰੇ ਬਾਤ ਤਸ਼ਰੀਫ ਰੱਖਦੇ ਨੇ। ਇਹ ਰਾਤ ਲਹਿ ਪਈ ਆਈ, ਇਸ ਹਰਾਮੀ ਸੋਚ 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 ਕੇ ਮੁੰਦਰੀ ਲਹਾਉਣੀ ਜ਼ਰੂਰ ਹੈ, ਲਾਹਦੀ ਨਹੀਂ, ਕਿਆ ਕੀਤਾ ਜਾਵੇ। ਇਸ ਕਮੀਲੇ ਸੋਚ ਸੋਚ ਕੇ ਗੱਲ ਇੱਕ ਜ਼ਿਹਨ ਵਿੱਚ ਆਈ, ਇਸ ਜ਼ਮੀਨ 'ਤੇ ਚੁੱਕੇ ਸੁਰਖਾਂਦਾਰੀ ਆਈ, ਕਈ ਸ਼ਾਇਦ ਲੱਭਦੀ ਸੁਝਦੀ ਨਹੀਂ, ਇਹ ਜ਼ਮੀਨ ਦੇ ਹੱਥ ਵਧਾ ਮਰੇ ਦੇ ਕਹਿ ਜਾ ਤੂੰ ਇਸ ਹਰਾਮੀ ਦੇ ਹੱਥ ਜਗ ਪੱਥਰ ਆਏ, ਇਸ ਤਲਵਾਰ ਦਾ ਟੁਕੜਾ ਚਾਏ ਆ ਕੇ ਪੱਥਰ ਤਲੇ ਰੱਖੇ ਉੱਤੇ ਹੁਸੈਨ ਦਾ ਹਾਜ਼ਰ ਗਿਆ, ਇਹ ਹਰਾਮੀ ਤਲਵਾਰ ਮਾਰੀਏ ਅੱਲਾ ਦਾ ਅਰਸ਼ ਹਲ ਗਈ ਹੈ, ਜ਼ਮੀਨ ਹੱਲਣ ਪੈ ਗਈ ਹੈ, ਹੂਰਾਂ ਦੇ ਵਾਲ ਖੁੱਲ ਗਏ। ਸਦਕਾ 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 ਲਾਸ਼ ਤੜਪ ਗਈ, ਤੇਰੇ ਦੀਨ ਦੀ ਖਾਤਰ ਮੈਂ ਅਕਬਰ ਗੁਹਾਈ ਪੀ, ਇਹਦਾ ਦੂਸਰੀ ਨੂਰ ਦੀ ਅਮਾਰੀ ਲੱਥੀ ਹੈ, ਸ਼ਬੀਰ ਬਾਬਾ ਮਿਲਣ ਆਈ, ਬਾਬਾ ਤੇਰੀ ਵਿਲਾਇਤ ਦੀ ਖਾਤਰ ਤੇਰੀਆਂ ਧੀਆਂ ਰੁਲ ਗਈਆਂ। ਵਤਵਾ ਲਈਏ ਮੈਂ ਹਸਨਾ, ਜਿਹੜਾ ਬੰਦਾ ਹੁਣ ਤਾਈਂ ਹੈ ਨਹੀਂ ਕਰ ਸਕਿਆ, ਆਖਿਰ ਤੇ ਹੱਕਾਂ ਲਾਈਏ ਸ਼ਬੀਰ ਉੱਠੀ ਮਾਂ ਬਾਅਦ। ਇੱਕ ਹੋਰ ਕਿਬਲਾ ਕਿਆਮਤ ਆਈ, ਇੱਕ ਹੋਰ ਕਿਆਮਤ ਸੁਣ ਸੋ, ਯਾਰਾਂ ਦੀ ਰਾਤ ਆਈ, ਅਲੀ ਦੀ ਧੀ ਰੁੰਨੀ ਅੰਮਾ ਫਿਜ਼ਾ ਜਿਹੜੇ ਬਾਲ ਬਚ ਗਏ ਉਹਨਾਂ ਨੂੰ ਇਕੱਠਾ ਕਰ, ਚੁੱਕੇ ਏਡੀ ਜ਼ੁਲਮ ਦੀ ਲੁੱਟ ਆਈ, ਮਾਵਾਂ ਦੇ ਹੱਥਾਂ ਨੂੰ ਜੋ ਪੁੱਤਰ ਛੁੱਟੇ, ਮਾਵਾਂ ਲਾਹੌਰ ਤਾਈਂ ਗੋਲਨ ਲੱਭੇ ਨਹੀਂ, ਜਿਹੜੇ ਬਚ ਗਏ ਜਿਹੜੇ ਬੰਦੇ ਹੈਰਾਨ ਹੋ, ਇਹ ਕੁਰਾਨ ਤੇ ਮੇਰਾ ਹੱਥ ਹੈ, ਮੈਂ 6-7 ਦਿਨਾਂ ਬਾਅਦ ਕਿਬਲਾ ਅੱਜ ਮਜਲਿਸ ਪੜ੍ਹਦਾ ਪਿਆ, ਬਹੁਤ ਬਿਮਾਰ ਹਾਂ ਵੀਕਨੈਸ ਦੀ ਵਜ੍ਹਾ ਤੋਂ, ਮੇਰੀ ਤਬੀਅਤ ਤੋਂ, ਬੰਦੇ ਹੈਰਾਨ ਨੇ ਵੀ ਇਹ ਕਿਆ ਖੜਾ ਕਰਦਾ ਹੈ, ਮੈਂ ਲਫ਼ਜ਼ਾਂ ਦਾ ਸਹਾਰਾ ਖੜਾ ਲੈਣਾ ਤਾਂ ਕਿ ਤੇਰੀ ਇਬਾਦਤ ਦਾ ਤਸਲਸਲ ਨਾ ਟੁੱਟੇ, ਜਿਨ੍ਹਾਂ ਮਾਵਾਂ ਦੇ ਹੱਥੋਂ ਪੁੱਤਰ ਛੁੱਟੇ ਉਹਨਾਂ ਲਾਹੌਰ ਦਾ ਹੀ ਬੋਲੇ, ਜਿਨ੍ਹਾਂ ਭੈਣਾਂ ਦੇ ਹੱਥਾਂ ਚੋਂ ਫਿਰਾ ਛੁੱਟ ਗਏ, ਲੋਟੀਏ ਦੀ ਜ਼ਾਲਿਮ ਆਈ, ਹਰ ਭੈਣ ਨੂੰ ਆਪਣੀ ਚਾਦਰ ਦੀ ਪੈ ਗਈ, ਬਲਾਉਣੀ ਬਿਸਮਤ ਜਿਹੜੇ ਬਚ ਗਏ ਟਿਬੇ ਦੀ ਗੇਟ ਨਾਲ ਬਹਾਇਸ, ਅੰਮਾ ਫਿਜ਼ਾ ਤੂੰ ਇਕੱਠਾ ਕਰ ਮੈਂ ਪਹਿਰਾ ਦੇਣੀ ਹੈ, ਬੀਬੀ ਤੁਸਾਂ ਤੂੰ ਤਾਂ ਉੱਚਾ ਕੁਰਾਨ ਹੀ ਕਦੀ ਨਹੀਂ ਪੜਿਆ, ਅਗਰ ਮੈਂ ਉੱਚਾ ਬੋਲ ਪਈ ਮੈਂ ਤੇ ਗਾਜ਼ੀ ਦਾ ਲਹਿਜਾ ਰੋਂਦਾ, ਅੱਛਾ ਬੀਬੀ ਤੇਰੀ ਮਰਜ਼ੀ, ਸੜੀ ਹੋਈ ਚੌਂਕ ਚਾਹੀਏ ਪਹਿਲਾ ਚੱਕਰ ਵੱਲੀਏ, ਦਾਰਾ ਦੀਦੀ ਜ਼ਿੰਦਗੀ ਵਿੱਚ ਪਹਿਲੀ ਦਫ਼ਾ ਉੱਚਾ ਬੋਲੀ, ਅੱਬਾਸ ਦੀ ਸੈਨ ਦੇ ਮੂੰਹ ਚੋਂ ਨਵ ਨਵ ਨਿਕਲਿਆ ਅੱਲਾਹ
حافظ والحبیب زمین ہل گئی ہے شہیداں دی لاشاں اٹھی ون پے گئی ہے تو چکر والے نجم دمو کر کے دے بابا قبر پھٹ گئی ہے علی روندے ہوئے باہر آئے آدم تے نوح ہاتھ جوڑ گئے یا علی سارا دی پتر مری دے رہنی ہن کوئی بہت وڈا ظلم نے فرمایا دے نو پتر ماشاء اللہ میں تو میں ہر بنا رو رہی ہے بابا جی چند جہڑا ہی ہوئے مثلاً یہ رمضان ہے پچھلا شعبان آئی ہر چند دی یارہ دی رات چاننی ہوندی بولو دی بولو یارہ دی رات چاننی ہوندی دور دور تائیں ہر شے نظر آندی ہے میری سین چوتھا چکر ولی فدا دی دین پائے گئی ہے گھوڑے سوار ہے جڑا گھوڑا بھجائی ہے فدا رستے چاو کے دیوار مر گئی سوار رکواں دے علی دی لٹی ہوئی ہے سوار نہیں رکیا دو قدم گا ودھیے ادھیے سوار بڑے مشکل نال ہن بال سمائے سوار نہیں رکیا فضا دے وستا زمان آئی رسول دی حویلی آئی میں نال بیٹھی آئے نبی اندر سردار فرمایا ہی میری امت دی عورتیں چو سب تو وڈی سچی فضا ہے آدھی ہوا فضا کے قسم پیچے دیا سارا دین سوار نہیں رکیا فضا واپس دوڑی دی علی دی سوار نہیں رکدا فرمایا تو بچے سمال میں رکے نہیں ہاں ایو آستین آ دے اس نو آستین اے آستین دا پردہ بنایا گھوڑے دی واگ جھت ہویا تینو کہ نہیں دسیا میں غازی دی بھیڑ کوئی روے تے بھاوے نہ روے غازی دا نام ہے سوار دا مٹھا کون جوان نگر فرمایا دے ہکا واری وقت دسا خدا نہ کرائے بھاوے دھی جیڑی اجڑی ہوئی ہوئے تے 20 سال بعد اگر گھر دے باہروں بھرا یا پیو گولے تے دھی تڑپ پہ دیئے میرے پیکے آگئے 20 سال بعد دھی پیو دی آواز پہچان لے دیئے تے جیڑی سارا ڈی ماں بینو سنے دی رہی آئی ادو علیہ کے وقت نسا تو گے دی بھیڑے بی بی کلوا بھی چھٹ گئی اکبر دائی بابے نو ملے آؤں دے دوڑی ہے جنہیں چمیچ بطور بیٹھی رونی آئی ہاتھ بن کیا دیا مایا کہ گلو کوئی چاندہ روے میں نو پیکے ملے را گئے صدقہ صدقہ بھلا ہوئی علی گھوڑے تو لتھے بس آخری قبل آخری وین کر دوں ماشاءاللہ سین راضی ہوئے سونی مکان ہو گئی جتنی میری جرات آئی اتنا میں پڑھ لیا اتھے مولا علی اے جڑی مکان اسا گھنوے نے ہیں لہوے نے اے محرم وچ مکانا ایک بارگاہ تو بید بارگاہ تک اتھو اس گھر تک اے جڑی مکان اللہ سلسلہ ہے اے پہلی مکان علی دیاں نوہ دے دیاں دیاں اتھے مولا علی بیٹھل ادو چویٹ بطول ٹوری ہے ہائے حسین ہائے اکبر وا عباس ادو بادشاہ علی تلیہ دے کے اٹھن ادو مکان ٹوریے اچانک مکان چھوک بی بی دا وین ہے اکبر دا ڈاڈا میرے اکبر رو برچھی کھا گئے علی رو دے پیر با تھکا لائیے اصغر دا دادا میرا بولی نہیں بھنے دا با تبا لائیے میرا گیتا اتلاش دے گھوڑے بھد گئے سیدہ دا من حسین دی لکھی چادر دی قصب اچانک علی مر کے دکھائے تا سارا ظلم ہے